ਪਵਿੱਤਰ ਸੈਨ ਮੀਤ ਨੇ ਹੁਣ ਤੱਕ ਪੁਨਰਵਾਸ, ਲਾਮ, ਖੁਸ਼ਬੂ ਜਿਹੇ ਕਹਾਣੀ ਸੰਗ੍ਰਹਿ ਅਤੇ ਅੱਗ ਦੇ ਬੀਜ, ਕਟਹਿਰਾ, ਕੌਰਵ ਸਭਾ, ਸੁਧਾਰ ਘਰ ਜਿਹੇ ਨਾਵਲ ਪੰਜਾਬੀ ਸਾਹਿਤ ਜਗਤ ਨੂੰ ਦੇ ਕੇ ਇਸ ਨੂੰ ਅਮੀਰ ਬਣਾਇਆ ਹੈ। ਮੀਤ ਦੇ ਨਾਵਲ ਸੁਧਾਰ ਘਰ ਨੂੰ ਭਾਰਤੀ ਸਾਹਿਤ ਅਕਾਦਮੀ ਦਾ ਇਨਾਮ ਮਿਲ ਚੁੱਕਾ ਹੈ। ਮੀਤ ਦੇ ਨਾਵਲਾਂ ਨੂੰ ਸੰਯੁਕਤ ਰੂਪ ਵਿੱਚ ਰਾਮ ਰਾਜਿਆ ਸਿਰਲੇਖ ਅਧੀਨ ਛਾਪ ਕੇ ਹਰਿਆਣਾ ਪੁਲਿਸ ਅਕੈਡਮੀ ਨੇ ਆਪਣੇ ਸਿਲੇਬਸ ਵਿੱਚ ਵੀ ਲਗਾਇਆ ਹੈ। ਇਹਨਾਂ ਨਾਵਲਾਂ ਦੇ ਕਈ ਕਈ ਸੰਸਕਰਨ ਛਪ ਚੁੱਕੇ ਹਨ ਅਤੇ ਇਹ ਨਾਵਲ ਦੂਜੀਆਂ ਭਾਸ਼ਾਵਾਂ ਵਿੱਚ ਅਨੁਵਾਦ ਹੋ ਚੁੱਕੇ ਹਨ। साहब से मेरी पहली मुलाकात हुई, हम प्रोग्रेसिव राइटर्स एसोसिएशन का एक फंक्शन प्लान कर रहे थे नवंबर 2013 में, और अक्टूबर में उसी की ऑर्गेनाइजेशन के सिलसिले में हम पहली बार मिले और मुझे बताया गया कि आप नॉवल लिखते हैं और साहित्य अकेडमी अवार्ड विनर हैं। तो इम्प्रेस तो मैं ऑलरेडी था, लेकिन वो जो हमारा फंक्शन हुआ रिसाइटल्स का, उसके इमिजिएटली बाद जब हम मिले तो इन्होंने मुझे अपना एक नॉवल तफ्तीश नाम का, जो इनका डेब्यू नॉवल है, वो दिया पढ़ने के लिए। और फ्रैंकली वो मेरा पहला पंजाबी नॉवल था, लेकिन जब मैंने उसे पढ़ना शुरू किया तो करीब दो ही चैप्टर्स के बाद मुझे ऐसा लगने लगा कि इसका जो नरेटिव है वो बहुत ज़्यादा ग्रिपिंग है, इट्स वेरी कैप्टिवेटिंग। और फिर मैंने मीत साहब से बात की, मैंने फ़ोन किया कि सर मैं आपका नॉवल तो पढ़ रहा हूँ और बहुत बढ़िया भी है, लेकिन इसका नरेटिव है, जो स्टाइल है इसका नरेशन का, जिस तरह से इसमें स्टोरी को आगे ले जाया गया है, जिस तरह से बातें कही जा रही हैं, मुझे लगता है कि इसका इंग्लिश में ट्रांसलेशन होना चाहिए ताकि ये ज़्यादा से ज़्यादा लोगों तक पहुँच सके। इन्होंने मुझे घर बुलाया और हमने इस बारे में बात की, तो इन्होंने मुझे दो इंग्लिश ट्रांसलेशन उसी नॉवल के, तफ्तीश के, दिखाए जो ये ऑलरेडी रिजेक्ट कर चुके थे क्योंकि ही वॉज नॉट सेटिस्फाइड। खैर मैंने बात की और मैंने कहा कि आप मुझे एक मौका दीजिए, और जब मैंने स्टार्ट किया तो फर्स्ट चैप्टर के कुछ पेजेस करने के बाद में मैंने इन्हें दिखाए एंड ही वॉज ओके विद देम। हाँ, इम्प्रोवाइजेशन के लिए मुझे जरूर उन्होंने कहा। रीजन ये था कि मेरे मन में एक बात थी कि अगर हम ग्लोबल लिटरेचर देखते हैं तो आपको नॉवेल्स में, खास करके इंडिया में, आपको बहुत अच्छे पोइट्स मिल जाएंगे, बहुत जो वर्ल्ड रेनाउंड है, वर्ल्ड रेनाउंड शॉर्ट स्टोरी राइटर्स मिल जाएंगे, लेकिन अगर हम नॉवेल्स की बात करें तो ग्लोबल लेवल पे आपको इटालियन राइटर्स मिल जाएंगे, फ्रेंच राइटर्स मिल जाएंगे जो बहुत फेमस हैं, इंग्लिश राइटर्स मिल जाएंगे, अमेरिकन नॉवेलिस्ट भी मिल जाएंगे। इसका मतलब ये नहीं है कि हिंदी में या पंजाबी में अच्छे नॉवेलिस्ट नहीं है, काम हुआ है, लिखा गया है, लिखे गए हैं, बहुत अच्छे लिखे गए हैं, लेकिन सिर्फ एक लैंग्वेज बैरियर की वजह से ये अपनी एक्चुअल ऑडियंस तक नहीं पहुंच पाए हैं, उन नंबर्स तक नहीं पहुंच पाए हैं, उन लोगों तक नहीं पहुंच पाए हैं जो इस तरह का लिटरेचर पढ़ना चाहते हैं और जो कि पढ़ा जाना चाहिए। तो मुझे कहीं ना कहीं ये चीज बहुत ज्यादा हिट कर रही थी कि इसका ट्रांसलेशन होना चाहिए, ज्यादा लोगों तक पहुंचना चाहिए। दूसरी चीज ये थी कि इसमें 90s के वक्त के पंजाब की जो एक पिक्चर स्टोरी के साथ साथ में पेश की गई है वो लोगों के सामने आनी चाहिए। जिस तरह के मेटाफर्स को यूज करके कैरेक्टराइजेशन की गई है नॉवेल्स की, प्लॉट को जिस तरह से यूज किया गया है, और जिस तरह से हर एक चीज को बड़ी ही अलग अलग लेवल्स पे, फॉर एग्जांपल मुझे मीत साहब ने खुद ये बात बताई कि करप्शन अलग अलग लेवल्स पे किसी की मजबूरी भी हो सकती है, किसी की ग्रीड भी हो सकती है, और बहुत हाई लेवल पे शायद किसी की पॉलिटिकल एम्बिशन भी हो सकती है, और यही चीजें इस नॉवल में कही गई थी।
तो मैंने कहा कि साहब इसका ट्रांसलेशन तो मैं करूंगा, और कोशिश की तो अब ये शुरू हो गया है और जल्दी से जल्दी करीब 5-6 महीने में आई होप आपके सामने होगा। और उसके बाद जो बाकी नॉवेल्स भी हैं आई ट्राई कि उनको भी मैं ट्रांसलेट कर पाऊँ और ये मौका मुझे मीत साहब दें। मेरे फादर साहब शुरू तो ही मेरे लिए एक बहुत ज़्यादा वैल्यूएबल पर्सन रहे हैं। शुरू तो ही बचपन तो ही असं उन्होंने अंथक मेहनत करते हुए देखा है। ਜਿਸ ਤਰ੍ਹਾਂ ਪਹਿਲਾਂ ਸੁਣੀਦਾ ਸੀ ਜਦੋਂ ਪੜ੍ਹਦੇ ਸੀ ਤਾਂ 18-18, 20-20 ਘੰਟੇ ਸਟਰੀਟ ਲਾਈਟਾਂ ਵਿੱਚ ਹੀ ਪੜ੍ਹਦੇ ਰਹਿੰਦੇ ਸੀ। ਫਿਰ ਜੁਡੀਸ਼ਰੀ ਦੇ ਇਗਜ਼ਾਮ ਵੇਲੇ ਮੈਂ ਆਪਣੇ ਅੱਖੀ ਉਹਨਾਂ ਨੂੰ 20-20, 22-22 ਘੰਟੇ ਮਿਹਨਤ ਕਰਦੇ ਹੋਏ ਦੇਖਿਆ ਹੈ। ਉਸ ਤੋਂ ਪਿੱਛੋਂ ਹੁਣ ਇੰਨੇ ਵੱਡੇ ਫੇਮਸ ਨੋਵਲਿਸਟ ਬਣਨ ਤੋਂ ਬਾਅਦ ਵੀ ਸੁਬਾਹ 4 ਵਜੇ ਤੋਂ ਲੈ ਕੇ ਰਾਤ ਦੇ 11-11 ਵਜੇ ਤੱਕ ਕੰਟੀਨਿਊਸਲੀ ਕੰਮ ਕਰਦੇ ਦੇਖਿਆ ਹੈ। ਸੋ ਜ਼ਿੰਦਗੀ ਦੇ ਫਲਸਫੇ ਉਹਨਾਂ ਨੇ ਸਾਨੂੰ ਬਹੁਤ ਚੰਗੀ ਤਰ੍ਹਾਂ ਸਿਖਾ ਦਿੱਤੇ, ਪੜ੍ਹਾ ਦਿੱਤੇ ਤੇ ਦਿਖਾ ਦਿੱਤੇ। ਸ਼ੁਰੂ ਤੋਂ ਹੀ ਉਹਨਾਂ ਨੇ ਮੈਨੂੰ ਬਚਪਨ ਤੋਂ ਹੀ ਇੱਕ ਫਰੈਂਡ ਵਾਂਗੂ, ਫਿਲੋਸਫਰ ਵਾਂਗੂ ਗਾਈਡ ਕੀਤਾ ਹੈ। ਕਦਮ ਕਦਮ ਤੇ ਉਹਨਾਂ ਨੇ ਮੇਰਾ ਸਾਥ ਦਿੱਤਾ ਹੈ, ਮੈਨੂੰ ਗਾਈਡ ਕੀਤਾ ਹੈ। ਡਿਸਟ੍ਰਿਕਟ ਅਟਾਰਨੀ ਹੁੰਦੇ ਹੋਏ ਵੀ ਮੈਂ ਉਹਨਾਂ 'ਚ ਕਦੇ ਘਮੰਡ ਨਹੀਂ ਦੇਖਿਆ। ਉਹਨਾਂ ਨੇ ਗਰੀਬਾਂ ਦੀ ਮਦਦ ਇਸ ਤਰ੍ਹਾਂ ਕੀਤੀ ਹੈ ਕਿ ਲੈਟ ਨੋਟ ਦਾ ਲੈਫਟ ਹੈਂਡ ਨੋਸ ਬਟ ਦਾ ਰਾਈਟ ਹੈਂਡ ਗਿਫਟਸ। ਬਿਨਾਂ ਕਿਸੇ ਨੂੰ ਦੱਸੇ ਉਹਨਾਂ ਨੇ ਨੀਡੀ ਪੀਪਲ ਦੀ ਅਤੇ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਸਨ ਉਹਨਾਂ ਨੂੰ ਬਿਨਾਂ ਦੱਸੇ ਉਹਨਾਂ ਦੀ ਪੈਸਿਆਂ ਨਾਲ ਹੋਰ ਜਾਨੀ ਮਾਲੀ ਜਿਸ ਤਰ੍ਹਾਂ ਦੀ ਵੀ ਲੋੜ ਸੀ ਉਹਨਾਂ ਨੂੰ ਉਸ ਤਰ੍ਹਾਂ ਮਦਦ ਕੀਤੀ ਹੈ, ਪਰ ਅਗਲੇ ਨੂੰ ਪਤਾ ਵੀ ਲੱਗਣ ਨਹੀਂ ਦਿੱਤਾ। ਉਹਨਾਂ ਨੇ ਜ਼ਿੰਦਗੀ ਦੇ ਉਤਾਰ ਚੜ੍ਹਾਅ ਬਹੁਤ ਦੇਖੇ ਹਨ ਬਟ ਹੀ ਨੈਵਰ ਗਿਵਨ ਅਪ। ਉਹਨਾਂ ਨੇ ਮੈਨੂੰ ਆਸਥੈਟਿਕ, ਸਪਿਰਚੁਅਲ, ਮੋਰਲ, ਕਲਚਰਲ ਹਰ ਤਰ੍ਹਾਂ ਦੀ ਵੈਲਿਊ ਸਿਖਾਈਆਂ ਹਨ। ਉਹਨਾਂ ਦੀ ਮੈਂ ਬਹੁਤ ਵੱਡੀ ਦੇਣਦਾਰ ਹਾਂ। ਉਹਨਾਂ ਦਾ ਅਹਿਸਾਨ ਮੈਂ ਨਹੀਂ ਚੁਕਾ ਸਕਦੀ ਅਤੇ ਉਹਨਾਂ ਵਰਗੀ ਤਾਂ ਮੈਂ ਚਾਹ ਕੇ ਵੀ ਨਹੀਂ ਬਣ ਸਕਦੀ ਇਸ ਤਰ੍ਹਾਂ ਜ਼ਿੰਦਗੀ 'ਚ। ਗੋਡ ਬਲੈਸ ਹਿਮ ਅਤੇ ਸਾਡੇ ਵਿੱਚ ਐਵੇਂ ਰਹਿਣ ਉਹ ਅਤੇ ਸਾਡਾ ਉਹਨਾਂ ਦਾ ਸਾਇਆ ਸਾਡੇ ਸਾਰਿਆਂ 'ਤੇ ਇਸ ਤਰ੍ਹਾਂ ਹੀ ਬਣਿਆ ਰਹੇ। ਆਈ ਐਮ ਸਨ ਇਨ ਲਾਅ ਆਫ ਸ਼੍ਰੀ ਐਮ ਐਸ ਗੋਇਲ। ਵਾਟ ਆਈ ਨੋ ਅਬਾਊਟ ਹਿਮ ਇਜ਼ ਦੈਟ ਹੀ ਇਜ਼ ਅ ਵੈਰੀ ਹਾਰਡ ਵਰਕਿੰਗ ਪਰਸਨ ਐਂਡ ਹੀ ਇਜ਼ ਵੈਰੀ ਗੁੱਡ ਮੋਰਲ ਕਰੈਕਟਰ। ਹੀ ਆਲਵੇਜ਼ ਟਰਾਈ ਟੂ ਹੈਲਪ ਈਚ ਐਂਡ ਐਵਰੀਬਡੀ ਵਟ ਹੀ ਕੈਨ ਡੂ। May God bless him. My Nano is my role model as he is hardworking, laborious, gentle. He teaches us abstract maths in a simpler and interesting manner. As he is gold medalist in mathematics, my mother told me that he worked hard to get his success and sat under street lights for many hours. May God bless him. ਭਾਸ਼ਾ ਵਿੱਚ ਸਾਹਿਤਕ ਕਲਾਕਾਰੀ ਹੋਣ ਕਾਰਨ ਅਤੇ ਕਾਨੂੰਨ ਦੀ ਚੋਖੀ ਸਮਝ ਸਦਕਾ ਸਰਕਾਰੀ ਪੁਲਿਸ ਅਕੈਡਮੀਆਂ ਸਮੇਂ ਸਮੇਂ 'ਤੇ ਮਿੱਤਰ ਸੈਨ ਮੀਤ ਤੋਂ ਮੁੱਲਵਾਨ ਪ੍ਰੋਜੈਕਟ ਤਿਆਰ ਕਰਵਾਉਂਦੀਆਂ ਰਹੀਆਂ ਹਨ। ਮੈਂ ਡੀਸੀ ਸਾਹਿਬ ਲੁਧਿਆਣਾ ਜੀ ਦੇ ਦਫ਼ਤਰ ਵਿੱਚ ਕੰਮ ਕਰ ਰਿਹਾ। ਸਰਕਾਰੀ ਕੰਮਾਂ ਦੇ ਸੰਬੰਧ ਵਿੱਚ ਡੀਏ ਸਾਹਿਬ ਕੋਲ ਜਾਂਦਾ ਰਹਿੰਦਾ ਸੀਗਾ। ਪਿਛਲੇ ਕਰੀਬ 5-6 ਸਾਲਾਂ ਤੋਂ ਮੀਤ ਸਾਹਿਬ ਨੂੰ ਜਾਣਦਾ। ਮਾਨਯੋਗ ਸੁਪਰੀਮ ਕੋਰਟ
ਅਤੇ ਵੱਖ-ਵੱਖ ਹਾਈ ਕੋਰਟਾਂ ਵੱਲੋਂ ਬਹੁਤ ਸਾਰੇ ਇੱਦਾਂ ਦੇ ਫੈਸਲੇ ਸੁਣਾਏ ਜਾਂਦੇ ਨੇ ਜਿਨ੍ਹਾਂ ਵਿੱਚ ਦੋਸ਼ੀਆਂ ਨੂੰ ਵੱਧੋ ਵੱਧ ਸਜ਼ਾ ਦੇਣ ਦੇ ਨਿਯਮ ਘੜੇ ਹੁੰਦੇ ਨੇ। ਮੁਲਜ਼ਮਾਂ ਦੀ ਪੈਰਵਾਈ ਪ੍ਰਾਈਵੇਟ ਵਕੀਲਾਂ ਵੱਲੋਂ ਕੀਤੀ ਜਾਂਦੀ ਹੈ ਅਤੇ ਪੈਰਵਾਈ ਬਦਲੇ ਉਹ ਮੋਟੀਆਂ ਰਕਮਾਂ ਲੈਂਦੇ ਨੇ। ਉੱਚ ਅਦਾਲਤਾਂ ਦੇ ਫੈਸਲੇ ਜਿਹੜੇ ਨੇ ਛਾਪਣ ਵਾਲੇ ਜਰਨਲ ਅਤੇ ਹੋਰ ਪੁਸਤਕਾਂ ਵਿੱਚ ਬਹੁਤ ਦੇ ਅਜਿਹੇ ਕੇਸ ਹੁੰਦੇ ਨੇ ਜਿਹੜੇ ਮੁਲਜ਼ਮਾਂ ਦੇ ਹੱਕ ਵਿੱਚ ਹੁੰਦੇ ਨੇ, ਜਿਹਦੇ ਕਾਰਨ ਪੀੜਤ ਜਿਹੜੇ ਪਰਿਵਾਰ ਹੁੰਦੇ ਨੇ ਉਹਨਾਂ ਨੂੰ ਕਾਫ਼ੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਉਹਨਾਂ ਦਾ ਸਹੀ ਪੱਖ ਸਾਹਮਣੇ ਨਹੀਂ ਰੱਖਿਆ ਜਾਂਦਾ। ਦੋਸ਼ੀ ਜਿਹੜੇ ਨੇ ਸੰਗੀਨ ਜੁਰਮਾਂ ਵਿੱਚੋਂ ਬਰੀ ਹੋ ਜਾਂਦੇ ਨੇ। ਮੀਤ ਸਾਹਿਬ ਨੇ ਆਪਣੀ ਸਰਵਿਸ ਦੇ ਦੌਰਾਨ ਬਹੁਤ ਸਾਰੇ ਅਜਿਹੇ ਕੇਸ ਇਕੱਠੇ ਕੀਤੇ ਨੇ ਜਿਹੜੇ ਪੀੜਤ ਧਿਰਾਂ ਦੇ ਹੱਕ ਵਿੱਚ ਫੈਸਲੇ ਹੋਏ ਨੇ। ਇਹਨਾਂ ਦਾ ਜਿਹੜਾ NPA ਨੇ, ਨੈਸ਼ਨਲ ਪੁਲਿਸ ਅਕੈਡਮੀ ਹੈ, ਉਹਨਾਂ ਨੇ ਇਹਨਾਂ ਨੂੰ ਇੱਕ ਬਹੁਤ ਹੀ ਇੰਪੋਰਟੈਂਟ ਕੰਮ ਦਿੱਤਾ ਸੀਗਾ ਜਿਹਦੇ ਵਿੱਚ ਇਹਨਾਂ ਨੂੰ ਸਾਰੇ ਇਹਨਾਂ ਨੇ ਫੈਸਲੇ ਕੰਪਾਈਲ ਕਰਕੇ ਇੱਕ ਇਹਨਾਂ ਨੇ ਕਿਤਾਬ ਲਿਖੀ ਹੈ। ਅਤੇ ਇਹ ਕੰਮ ਬਾਰੇ ਜਦੋਂ ਮੈਨੂੰ ਪਤਾ ਲੱਗਾ ਵੀ ਮੀਤ ਸਾਹਿਬ ਨੇ ਇਹ ਕੰਮ ਆਪਦੇ ਹੱਥੇ ਲਿਆ ਵੀ ਇਹਨਾਂ ਨੇ ਇੱਕ ਤਰ੍ਹਾਂ ਇਹ ਲੋਕ ਹਿੱਤ ਦਾ ਕੰਮ ਹੈ, ਮੈਂ ਇਹਨਾਂ ਨੂੰ ਆਪਣੀਆਂ ਉਦੋਂ ਸਰਵਿਸਿਜ਼ ਔਫਰ ਕੀਤੀਆਂ ਨੇ। ਬਹੁਤ ਵੱਡਾ ਕੰਮ ਸੀਗਾ ਜੀ ਇਹ। ਉਹਨਾਂ ਵੱਲੋਂ ਕਰੀਬ 500 ਕੇਸ ਇਕੱਠਾ ਕੀਤਾ ਗਿਆ ਜਿਹਦੇ ਵਿੱਚ ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਸਾਰੇ ਵੱਖ ਵੱਖ ਧਾਰਾਵਾਂ ਨਾਲ, ਵੱਖ ਵੱਖ ਕਾਨੂੰਨਾਂ ਨਾਲ ਸੰਬੰਧਿਤ ਕੇਸ ਸੀਗੇ ਇਹ। ਉੱਚ ਅਦਾਲਤਾਂ ਵੱਲੋਂ ਇਹਨਾਂ ਨੇ ਜਿਹੜੇ ਕੇਸ ਆਏ ਸਾਰੇ ਇੱਕ ਕਿਤਾਬ ਦੀ ਸ਼ੇਪ ਦੇ ਵਿੱਚ ਕੰਪਾਈਲ ਕਰਕੇ ਇਹਨਾਂ ਨੇ ਇਹਨੂੰ ਅੱਜ ਕੰਮ ਨੂੰ ਨੇਪਰੇ ਚਾੜਿਆ। ਕਿਸੇ ਵੇਲੇ ਕਈ ਵਾਰੀ ਮੈਂ ਆਪਣੇ ਨਿੱਜੀ ਜਿਹੜੇ ਰੁਝੇਵਿਆਂ ਕਰਕੇ ਅਤੇ ਦਫ਼ਤਰ ਵਿੱਚ ਕਈ ਵਾਰੀ ਬਹੁਤ ਜ਼ਿਆਦਾ ਰੁਝੇ ਹੋਣ ਕਰਕੇ ਇਹਨਾਂ ਦਾ ਸਾਥ ਦੇਣ ਤੋਂ ਪਿੱਛੇ ਰਹਿ ਜਾਂਦਾ ਸੀਗਾ। ਇਹ ਵੀ ਕਈ ਵਾਰੀ ਸਾਹ ਛੱਡ ਜਾਂਦੇ ਸੀਗੇ ਬਈ ਇਹ ਵੀ ਹੁਣ ਇਹ ਕੰਮ ਸਿਰੇ ਨਹੀਂ ਚੜ੍ਹਨਾ। ਫਿਰ ਅਸੀਂ ਇੱਕ ਦੂਜੇ ਨੂੰ ਆ ਕੇ ਸਮਝਾ ਲੈਂਦੇ ਸੀਗੇ, ਆਪਸ ਵਿੱਚ ਸਾਡਾ ਤਾਲਮੇਲ ਵਧੀਆ ਰਿਹਾ। ਇਹ ਵੀ ਥਾਪੀ ਫੇਰ ਦਿੰਦੇ ਸੀਗੇ ਹੱਥ 'ਤੇ ਵੀ ਕੋਈ ਗੱਲ ਨਹੀਂ, ਤੇਰੇ ਕਰਕੇ ਹੀ ਹੋਈ ਜਾਂਦਾ ਸਾਰਾ ਇਹ ਕੰਮ। ਫਿਰ ਸ਼ੁਰੂ ਹੋਣ ਲੱਗ ਪੈਂਦਾ ਸੀਗਾ ਇਸ ਕੰਮ ਨੂੰ। ਸਾਨੂੰ ਤਕਰੀਬਨ ਜੋ ਇਹਨਾਂ ਨੇ ਮੇਰੇ ਨਾਲ, ਮੈਂ ਇਹਨਾਂ ਨਾਲ ਕਟਾਏ ਨੇ, ਤਕਰੀਬਨ 6 ਮਹੀਨੇ ਸਾਨੂੰ ਲੱਗ ਗਏ ਦਫ਼ਤਰੀ ਕੰਮ ਤੋਂ ਬਾਅਦ। ਅਸੀਂ 5-5 ਘੰਟੇ, 6-6 ਘੰਟੇ ਰੋਜ਼ ਦੇ ਮੈਂ ਇਹਨਾਂ ਨਾਲ ਲਵਾਉਂਦਾ ਸੀਗਾ। ਜੋ ਮੈਨੂੰ ਜਿੱਦਾਂ ਇਹਨਾਂ ਨੂੰ ਪਤਾ ਲੱਗਿਆ ਮੈਨੂੰ ਇਹਨਾਂ ਬਾਰੇ ਵੀ ਇਹ ਸਵੇਰੇ 2 ਵਜੇ ਉੱਠ ਕੇ 3 ਵਜੇ ਉੱਠ ਕੇ ਇਸ ਕੰਮ 'ਤੇ ਲੱਗੇ ਰਹਿੰਦੇ ਸੀਗੇ। ਸਾਰਾ ਇਹਨਾਂ ਨੇ ਸੈਟਿੰਗ ਕਰਨੀ, ਅਲੱਗ ਅਲੱਗ ਛਾਂਟ ਕਰਨੀ ਵਿੱਚ ਉਹਦੀ, ਕਰੀਬ 400-500 ਪੇਜ ਦਾ ਕੰਮ ਤਾਂ ਮੈਂ ਇਹਨਾਂ ਨਾਲ ਕਰਵਾਇਆ। ਓਵਰਆਲ ਇਹਨਾਂ ਦਾ ਬਹੁਤ ਸ਼ਲਾਘਾਯੋਗ ਕਦਮ ਹੈ ਇਹ। ਇੱਕ ਮੀਤ ਜੀ, ਨੈਸ਼ਨਲ ਪੁਲਿਸ ਅਕੈਡਮੀ ਹੈਦਰਾਬਾਦ ਨੇ ਤੁਹਾਨੂੰ ਕੋਈ ਰਿਸਰਚ ਪ੍ਰੋਜੈਕਟ ਹੈ, ਉਸ ਰਿਸਰਚ ਪ੍ਰੋਜੈਕਟ ਬਾਰੇ ਵੀ ਸਾਨੂੰ ਦੱਸੋ। ਹਾਂ, ਇਹ ਜਿਹੜੇ ਮੇਰੇ, ਜਿਵੇਂ ਪਹਿਲਾਂ ਵੀ ਆਪਾਂ ਗੱਲ ਕਰੀਏ, ਇਹ ਪ੍ਰੋਜੈਕਟ ਨੇ, ਨਾਵਲ ਨੇ ਜਿਹੜੇ, ਇਹ ਫੌਜਦਾਰੀ ਨਿਆਂ ਪ੍ਰਬੰਧ ਅਤੇ ਕੇਂਦਰ ਦਾ ਫੋਨ ਕਾਰਨ ਉਹਨਾਂ ਨੇ, ਖੁਸ਼ੀ ਦੀ ਗੱਲ ਇਹ ਹੈ ਵੀ ਚੌਥਾ ਨਾਵਲ ਜਿਹੜਾ ਕੌਰਵ ਸਭਾ ਜਿਹੜਾ ਫੌਜਦਾਰੀ ਨਿਆਂ ਪ੍ਰਬੰਧ ਦੇ ਉੱਤੇ ਹੀ ਕੇਂਦਰਿਤ ਹੈ, ਉਸ ਨੂੰ ਵੀ ਉਹਨਾਂ ਨੇ ਇੰਗਲਿਸ਼ ਦੇ ਵਿੱਚ ਅਨੁਵਾਦ ਕਰਕੇ ਆਪਣੇ ਖਰਚੇ ਦੇ ਉੱਤੇ ਛਾਪਿਆ। ਔਰ ਉੱਥੋਂ ਦੀ ਟ੍ਰੇਨਿੰਗ ਨੇ, ਜਿਹੜੇ IPS ਔਫਿਸਰ ਟ੍ਰੇਨਿੰਗ ਲੈਂਦੇ ਆ ਉੱਥੇ, ਉਹਨਾਂ ਦੀ ਟ੍ਰੇਨਿੰਗ ਦਾ ਵੀ ਇਸ ਨੂੰ ਹਿੱਸਾ ਬਣਾਇਆ। ਜਿੱਥੋਂ ਤੱਕ ਰਿਸਰਚ ਪ੍ਰੋਜੈਕਟ ਦੀ ਗੱਲ ਹੈ, ਉਹ ਇਹ ਜਿਹੜੀ ਨੈਸ਼ਨਲ ਪੁਲਿਸ ਅਕੈਡਮੀ ਹੈਦਰਾਬਾਦ ਹੈ, ਉੱਥੇ IPS ਜਿਹੜੇ ਔਫਿਸਰ ਭਰਤੀ ਹੁੰਦੇ ਆ ਉਹਨਾਂ ਨੂੰ ਮੁੱਢਲੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਅਤੇ ਫਿਰ IPS ਰੈਂਕ ਦੇ ਜਿਹੜੇ ਸੀਨੀਅਰ ਅਫਸਰ ਹੈ ਉਹਨਾਂ ਨੂੰ ਜੋ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਨੇ ਉਹ ਨੈਸ਼ਨਲ ਪੁਲਿਸ ਅਕੈਡਮੀ ਹੈਦਰਾਬਾਦ ਦੀ ਦਿੱਤੀਆਂ ਜਾਂਦੀਆਂ ਨੇ। ਇਸ ਕਰਕੇ ਇਹ ਜਿਹੜੀ ਇੱਕ ਸੰਸਥਾ ਹੈ, ਇਹ ਬਹੁਤ ਹੀ ਮਹੱਤਵਪੂਰਨ ਪੁਲਿਸ ਵਿਭਾਗ ਦੀ ਸੰਸਥਾ ਹੈ। ਇਹ ਖੋਜ ਵੀ ਕਰਵਾਉਂਦੀ ਰਹਿੰਦੀ ਹੈ ਪੁਲਿਸ ਦੀ ਵਰਕਿੰਗ ਨੂੰ ਸੁਧਾਰਨ ਲਈ, ਪਰ ਜਦੋਂ
ਮੈਨੂੰ ਉਹਨਾਂ ਨੇ ਕੁਝ ਆਈ ਪੀ ਐੱਸ ਅਫਸਰਾਂ ਨੂੰ ਲੈਕਚਰ ਦੇਣ ਲਈ ਉੱਥੇ ਬੁਲਾਇਆ ਐਜ ਕੰਸਲਟੈਂਟ। ਮੈਂ ਗਿਆ ਤਾਂ ਉੱਥੇ ਮੇਰੀ ਉਹਨਾਂ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਕਿ ਜਿਹੜਾ ਕਨਵਿਕਸ਼ਨ ਰੇਟ ਹੈ ਮੁਲਜ਼ਮਾਂ ਨੂੰ ਸਜ਼ਾ ਦੇਣ ਦੀ ਜਿਹੜੀ ਰੇਟ ਆ ਬਹੁਤ ਘੱਟ ਹੈ ਅਤੇ ਉਸ ਨੂੰ ਵਧਾਇਆ ਜਾ ਸਕਦਾ। ਜੇ ਸੁਪਰੀਮ ਕੋਰਟ ਵੱਲੋਂ ਔਰ ਮਾਣਯੋਗ ਹਾਈ ਕੋਰਟਾਂ ਵੱਲੋਂ ਦਿੱਤੇ ਗਏ ਫੈਸਲੇ ਪੁਲਿਸ ਅਫਸਰਾਂ ਦੇ ਔਰ ਸਰਕਾਰੀ ਵਕੀਲਾਂ ਦੇ ਧਿਆਨ ਵਿੱਚ ਲਿਆਂਦੇ ਜਾਣ, ਅਜਿਹੇ ਫੈਸਲੇ ਜਿਨ੍ਹਾਂ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਔਰ ਹਾਈ ਕੋਰਟਾਂ ਵੱਲੋਂ ਦੋਸ਼ੀਆਂ ਨੂੰ ਸਜ਼ਾ ਕਰਨ ਦੇ ਨਿਯਮ ਘੜੇ ਗਏ ਨੇ, ਉਹਨਾਂ ਨੂੰ ਸਜ਼ਾ ਕਰਾਉਣ ਦੇ ਲਈ ਵਰਤੇ ਜਾ ਸਕਦੇ ਨੇ। ਇਹ ਗੱਲ ਜਦੋਂ ਮੈਂ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਤਾਂ ਉਹਨਾਂ ਨੇ ਆਪਣੇ ਨਿਯਮਾਂ ਦੇ ਵਿੱਚ ਕੁਝ ਰੱਦੋ ਬਦਲ ਕੀਤਾ, ਕਿਉਂਕਿ ਇਹ ਜ਼ਿਆਦਾ ਵਿਸ਼ਾ ਕਾਨੂੰਨ ਨਾਲ ਸੰਬੰਧਿਤ ਸੀ। ਉਹਨਾਂ ਨੇ ਕਾਨੂੰਨ ਨੂੰ ਵੀ ਮਨਜ਼ੂਰੀ ਦਿੱਤੀ ਔਰ ਮੈਨੂੰ ਇੱਕ ਵੱਡਾ ਪ੍ਰੋਜੈਕਟ ਦਿੱਤਾ ਵੀ ਤੁਸੀਂ ਮਾਨਯੋਗ ਸੁਪਰੀਮ ਕੋਰਟ ਔਰ ਹਾਈ ਕੋਰਟਾਂ ਦੇ ਫੈਸਲੇ ਲੱਭੋ, ਉਹਨਾਂ ਨੂੰ ਕੰਪਾਈਲ ਕਰੋ ਔਰ ਫਿਰ ਸਾਨੂੰ ਰਿਸਰਚ ਪ੍ਰੋਜੈਕਟ ਹੈ ਜਿਹੜਾ ਉਹ ਪੇਸ਼ ਕਰੋ। ਇਹਦੇ ਲਈ ਉਹਨਾਂ ਨੇ ਮੈਨੂੰ 3 ਲੱਖ ਰੁਪਇਆ ਮਨਜ਼ੂਰ ਵੀ ਕੀਤਾ, ਦੇ ਵੀ ਦਿੱਤੇ ਔਰ ਮੈਂ ਪੂਰੇ 11 ਮਹੀਨੇ ਸਖ਼ਤ ਮਿਹਨਤ ਕਰਕੇ 400 ਕੇਸ ਸੁਪਰੀਮ ਕੋਰਟ ਔਰ ਮਾਨਯੋਗ ਹਾਈ ਕੋਰਟਾਂ ਦੇ ਲੱਭ ਕੇ ਇੱਕ ਰਿਸਰਚ ਕੰਮ ਕੀਤਾ ਔਰ ਮੈਂ ਆਪਣਾ ਜਿਹੜਾ ਪ੍ਰੋਜੈਕਟ ਆ ਸਬਮਿਟ ਕਰਤਾ। ਮੈਨੂੰ ਆਸ ਹੈ ਵੀ ਜਲਦੀ ਹੀ ਇਹ ਮਨਜ਼ੂਰ ਹੋ ਜੂਗਾ ਔਰ ਅਕੈਡਮੀ ਵੱਲੋਂ ਛਾਪਿਆ ਵੀ ਜਾਊਗਾ। ਇਸ ਨਾਲ ਜਿਹੜੇ ਮੁਲਜ਼ਮਾਂ ਦੇ ਸਜ਼ਾ ਹੋਣ ਦੇ ਜਿਹੜੇ ਚਾਂਸ ਨੇ ਉਹ ਵੱਧ ਜਾਣਗੇ ਔਰ ਇਹਦੇ ਨਾਲ ਸੁੱਖ ਸ਼ਾਂਤੀ ਹੈ ਜਿਹੜੀ ਉਹ ਸਮਾਜ ਦੇ ਵਿੱਚ ਆਉਣ ਦੇ ਜਿਹੜੇ ਮੌਕੇ ਆ ਉਹ ਵੱਧ ਸਕਦੇ ਨੇ। ਇਹ ਮੇਰਾ ਸੀਗਾ ਰਿਸਰਚ ਪ੍ਰੋਜੈਕਟ ਜਿਹਦਾ ਮੈਨੂੰ ਅਕੈਡਮੀ ਨੇ ਦਿੱਤਾ। ਮੈਂ ਮੀਤ ਸਾਹਿਬ ਨਾਲ ਕਰੀਬ 6 ਮਹੀਨੇ ਕੰਮ ਕੀਤਾ ਸੀ। ਮੀਤ ਸਾਹਿਬ ਨੂੰ ਨੈਸ਼ਨਲ ਪੁਲਿਸ ਅਕੈਡਮੀ ਹੈਦਰਾਬਾਦ ਵੱਲੋਂ ਇੱਕ ਰਿਸਰਚ ਪ੍ਰੋਜੈਕਟ ਮਿਲਿਆ ਸੀ ਜੋ ਸੁਪਰੀਮ ਕੋਰਟ ਦੇ ਕਰੀਬ 400 ਮਹੱਤਵਪੂਰਨ ਕੇਸਾਂ ਉੱਪਰ ਆਧਾਰਿਤ ਸੀ। ਇਹ ਪੂਰਾ ਕੰਮ ਕਰੀਬ 800 ਪੰਨਿਆਂ ਉੱਪਰ ਫੈਲਿਆ ਹੋਇਆ ਸੀ। ਇਸ ਪ੍ਰੋਜੈਕਟ ਦਾ ਕੁਝ ਕੰਮ ਪਹਿਲਾਂ ਸ਼੍ਰੀ ਚੇਤਨ ਖੰਨਾ ਜੀ ਵੱਲੋਂ ਕੀਤਾ ਗਿਆ ਸੀ ਅਤੇ ਬਾਕੀ ਦਾ ਕੰਮ ਮੇਰੇ ਜ਼ਿੰਮੇ ਸੀ। ਮੀਤ ਸਾਹਿਬ ਦਾ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ ਸੀ। ਉਹ ਮੈਨੂੰ ਹਰ ਰੋਜ਼ ਘਰ ਬੁਲਾ ਕੇ 3-4 ਘੰਟੇ ਡਿਕਟੇਸ਼ਨ ਦਿੰਦੇ ਸਨ। ਮੇਰੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਸਾਰਾ ਹੋਮਵਰਕ ਕੀਤਾ ਹੁੰਦਾ ਸੀ, ਨੋਟਸ ਤਿਆਰ ਕੀਤੇ ਹੁੰਦੇ ਸਨ, ਫੈਸਲਿਆਂ ਦੇ ਹੇਠਾਂ ਲਾਲ ਹਰੇ ਅਤੇ ਨੀਲੇ ਪੈਨਾਂ ਨਿਸ਼ਾਨ ਲਗਾਏ ਹੁੰਦੇ ਸਨ। ਮੇਰੇ ਆਉਂਦਿਆਂ ਹੀ ਕੰਮ ਸ਼ੁਰੂ ਹੋ ਜਾਂਦਾ ਸੀ, ਲਗਾਤਾਰ ਡਿਕਟੇਸ਼ਨ ਚੱਲਦੀ ਰਹਿੰਦੀ ਸੀ। ਮਹੀਨੇ 'ਚ ਇੱਕ ਦੋ ਵਾਰ ਇਸ ਤਰ੍ਹਾਂ ਵੀ ਹੁੰਦਾ ਸੀ ਜਦੋਂ ਕਦੇ ਉਹਨਾਂ ਦੀ ਪੂਰੀ ਤਿਆਰੀ ਨਹੀਂ ਸੀ ਹੁੰਦੀ ਤਾਂ ਫਿਰ ਉਹ ਸਿਰਫ 5-7 ਮਿੰਟ ਹੀ ਡਿਕਟੇਸ਼ਨ ਦੇ ਸਕਦੇ ਸਨ। ਵਾਰ ਵਾਰ ਕੋਸ਼ਿਸ਼ ਕਰਨ ਤੋਂ ਬਾਅਦ ਵੀ ਜਦੋਂ ਕੰਮ ਅੱਗੇ ਨਹੀਂ ਸੀ ਤੁਰਦਾ ਤਾਂ ਅਖੀਰ ਸਾਨੂੰ ਕੰਮ ਬੰਦ ਹੀ ਕਰਨਾ ਪੈਂਦਾ ਸੀ। ਕੰਮ ਕਰਨ ਦੇ ਸਮੇਂ ਦੌਰਾਨ ਉਹਨਾਂ ਦਾ ਮਨ ਪੂਰਾ ਇਕਾਗਰ ਹੁੰਦਾ ਸੀ। ਜੇ ਕਦੇ ਫੋਨ ਆਦ ਆਉਣ ਨਾਲ ਜਾਂ ਕਿਸੇ ਸੱਜਣ ਪਿਆਰੇ ਦੇ ਮਿਲਣ ਆ ਜਾਣ ਕਾਰਨ ਕੰਮ 'ਚ ਰੁਕਾਵਟ ਆ ਜਾਂਦੀ ਸੀ ਤਾਂ ਉਹਨਾਂ ਨੂੰ ਦੁਬਾਰਾ ਇਕਾਗਰਤਾ ਹਾਸਲ ਕਰਨ ਲਈ ਅੱਧਾ ਘੰਟਾ ਲੱਗ ਜਾਂਦਾ ਸੀ। ਇਸ ਲਈ ਉਹਨਾਂ ਦੀ ਇਹੋ ਕੋਸ਼ਿਸ਼ ਹੁੰਦੀ ਸੀ ਕਿ ਕੰਮ ਦੇ ਸਮੇਂ ਦੌਰਾਨ ਜਾਂ ਨਾ ਕੋਈ ਫੋਨ ਸੁਣਿਆ ਜਾਵੇ ਅਤੇ ਨਾ ਹੀ ਕੋਈ ਮੇਲ ਮਿਲਾਪ ਕੀਤਾ ਜਾਵੇ। ਉਹ ਹਮੇਸ਼ਾ ਲਗਾਤਾਰ ਕੰਮ ਕਰਨ ਵਿੱਚ ਵਿਸ਼ਵਾਸ ਰੱਖਦੇ ਸਨ। 6 ਮਹੀਨਿਆਂ ਦੌਰਾਨ 1 ਜਾਂ 2 ਦਿਨ ਹੀ ਅਜੇ ਹੋਣਗੇ ਜਿਸ ਦਿਨ ਅਸੀਂ ਕੰਮ ਨਾ ਕੀਤਾ ਹੋਵੇ। ਉਹ ਇਹ ਕਹਿੰਦੇ ਸਨ ਕਿ ਜੇ ਅਸੀਂ 1 ਦਿਨ ਲਈ ਕੰਮ ਨੂੰ ਵਿਸਾਰ ਲਈਏ ਤਾਂ ਕੰਮ ਸਾਨੂੰ 20 ਦਿਨਾਂ ਲਈ ਵਿਸਾਰ ਦਿੰਦਾ ਹੈ। ਇਸ ਲਈ ਉਹ ਕਹਿੰਦੇ ਸਨ ਕਿ ਕੰਮ ਨੂੰ ਹਮੇਸ਼ਾ ਲਗਾਤਾਰ ਕਰੋ, ਚਾਹੇ ਘੱਟ ਹੀ ਕਰੋ। ਉਹ ਇਹ ਵੀ ਕਹਿੰਦੇ ਸਨ ਕਿ ਕੰਮ ਨੂੰ ਲਗਾਤਾਰ ਮਿਹਨਤ ਅਤੇ ਲਗਨ ਨਾਲ ਕਰੋ, ਕਾਮਯਾਬੀ ਆਪੇ ਕਦਮ ਚੁੰਮੇਗੀ। ਇਹ ਗੱਲ ਸਿਰਫ ਕਹਿਣ ਦੀ ਹੀ ਨਹੀਂ, ਉਹ ਇਸ ਤਰ੍ਹਾਂ ਕਰਕੇ ਵੀ ਦਿਖਾਉਂਦੇ ਸਨ। ਉਹ ਇਹ ਵੀ ਕਹਿੰਦੇ ਸਨ ਕਿ ਆਪਣੇ ਕੰਮ 'ਤੇ ਮੁਹਾਰਤ ਹਾਸਲ ਕਰੋ। ਇਹ ਵੀ ਗੱਲ ਸਿਰਫ ਕਹਿਣ ਲਈ ਹੀ ਨਹੀਂ, ਉਹਨਾਂ ਦੀ ਆਪਣੇ ਵੀ ਹਰੇਕ ਕੰਮ 'ਤੇ ਕਮਾਲ ਦੀ ਮੁਹਾਰਤ ਹੁੰਦੀ ਹੈ। ਮੈਂ ਉਹਨਾਂ ਨਾਲ ਕੰਮ ਕਰਨ ਤੋਂ ਬਾਅਦ ਆਪਣੇ ਕੰਮ ਕਾਜ ਵਿੱਚ ਮੁਹਾਰਤ ਹਾਸਲ ਨਹੀਂ ਕੀਤੀ, ਸਗੋਂ ਜ਼ਿੰਦਗੀ 'ਚ ਕਾਮਯਾਬ ਹੋਣ ਲਈ ਵੀ ਗੁਰ ਸਿੱਖੇ ਹਨ।
ਪਹਿਲਾਂ ਮੈਨੂੰ ਡਰਾਫਟਿੰਗ ਦੀ ਇੰਨੀ ਸੂਝ ਨਹੀਂ ਸੀ, ਮੇਰੀ ਟਾਈਪਿੰਗ ਸਪੀਡ ਵੀ ਬਹੁਤ ਘੱਟ ਸੀ, ਸੁਚੱਜੀ ਭਾਸ਼ਾ ਵੱਲ ਵੀ ਮੈਂ ਧਿਆਨ ਨਹੀਂ ਸੀ ਦਿੰਦਾ। ਹੁਣ ਮੇਰੀਆਂ ਇਹ ਸਾਰੀਆਂ ਕਮੀਆਂ ਦੂਰ ਹੋ ਗਈਆਂ ਹਨ। ਹੁਣ ਅਮੀਤ ਸਾਹਿਬ ਨਾਲ ਕੰਮ ਕਰਨ ਤੋਂ ਬਾਅਦ ਮੈਨੂੰ ਜੋ ਇੱਕ ਗੁਰੂ ਅਤੇ ਪਿਤਾ ਦਾ ਪਿਆਰ ਮਿਲਿਆ ਹੈ ਉਹ ਮੇਰੇ ਲਈ ਬਹੁਤ ਮੁੱਲਵਾਨ ਸੀ। ਮੈਨੂੰ ਪੂਰਾ ਯਕੀਨ ਹੈ ਕਿ ਮੈਂ ਇੱਕ ਉਹਨਾਂ ਦੀ ਨਿੱਜੀ ਜ਼ਿੰਦਗੀ ਤੋਂ ਕੁਝ ਸਿੱਖ ਕੇ ਇੱਕ ਦਿਨ ਮੈਂ ਵੀ ਉਹਨਾਂ ਵਾਂਗ ਹੀ ਜ਼ਿੰਦਗੀ ਦੀਆਂ ਕਾਮਯਾਬੀਆਂ ਨੂੰ ਛੂਹ ਲਵਾਂਗਾ।